أعوذ بالله من الشيطان الرجيم بسم الله الرحمن الرحيم اتار رہے کتاب دا اللہ زور آور حکمتاں والے والوں اے حبیب اساں اتاری یہ تیرے وال کتاب سچ نال سو بندگی کر اللہ دی نکھیڑ کے او دے لی دین اللہ ہی واسطے ہے دین تے جنہاں بنائے نے سوا او دے حمیتی आखदे ने असी नहीं पूछदे उन्होंने पर इस वास्ते जो नेड़े करदे ने साडा अल्लाह कोल रुतबा अल्लाह जरूर फैसला करेगा उन्हां विच जिस गल विच ओ झगड़दे ने अल्लाह जरूर राह नहीं पांदा उस नूं जिहड़ा झूठा है ना शुकरा जे चाहुंदा अल्लाह जो बना ले किसे नूं औलाद तां चुन लैंदा अपनी पैदा कीती होई विचों जो चाहुंदा बेऐवे ओहो ही अल्लाह इक्को गालिब बड़ाए सू आसमान ते जमीन दुरुस्त तदबीर नाल वलेट देंदा है रात नूं दिन उत्ते ते वलेट देंदा है दिन नूं रात उत्ते ते कम लगा दिता सू सूरज ते चन्न नूं हर एक तुरदा एक मुद्दत मुकर्रर तीक सुनना है ओहो ही जोरावर बख्शनार पैदा कीता सू तुहानूं एक जान तो फिर पैदा कर दिती सू उसे जान विचों बीवी ओदी ते उतारे सू तुसा ली चोखरा विचो अठ नर मादे चोखर तो मुराद ने ऊंट गाइयां भेड़ां ते बकरियां इन्हां विचो चार नर ते चार मादा मिलके अठ होए पैदा करदा है तुहानू मावां दे ढिड्डां विच इक तरह दा पैदा करना पिछे इक तरह दे पैदा करने दे तिन्हां हनेरियां विच इहो जी अल्लाह रब तुहाडा उसे दा राज है कोई पूजा दे लायक नहीं बाज उहदे फिर किधरों मोड़े जांदे हो जे तुसी कुफर करो तां अल्लाह जरूर बेपरवाह है तुसा तो ते पसंद नहीं करदा अपने बंदियां लई कुफर ते जे शुक्र करो उस नूं पसंद करदा है तुसा लई ते ना चुकेगा कोई भार चुकण वाला भार दूसरे दा आखिर तुहाडे रब वाले मुड़ना तुहाडा फिर जिताएगा तुहानूं जो तुसी करदे सौ ओह जरूर जाणदा दिलां दे भेत ते जद लगे आदमी नूं दुख दवा मंगदा है अपने रब तो मुड़ आ के ओहदे वल फिर जद बख्शी उन्हूं नेमत अपने वलों भुला देंदा उस दुख नूं जिस दे दफा करन वाले सद्दा सी पहलों ते ठहरा देंदा है अल्लाह दे बराबर दे तां भुला दे ओहदे राहों तुसीं आखो फायदा पा लै अपनी बेईमानी नाल थोड़ा चिर तू जरूर दोस्तियां विचों है भला ओह जिहड़ा बंदगी विच लगा होया घड़ियां रात दियां ते सजदा करदा ते खलोता डरदा है आखरत तों ते उम्मीद रखदा है अपने रब दी मेहर दी ਤੁਸੀਂ ਆਖੋ ਭਲਾ ਬਰਾਬਰ ਹੁੰਦੇ ਨੇ ਜਿਹੜੇ ਜਾਣਦੇ ਨੇ ਤੇ ਜਿਹੜੇ ਨਹੀਂ ਜਾਣਦੇ ਨਸੀਹਤ ਪਕੜਦੇ ਨੇ ਨੇਰੇ ਅਕਲਾਂ ਵਾਲੇ ਤੁਸੀਂ ਆਖੋ ਇਹ ਮੇਰੇ ਬੰਦਿਓ ਜਿਹਨਾਂ ਮੰਨਿਆ ਹੈ ਬਚੋ ਆਪਣੇ ਰੱਬ ਤੋਂ ਜਿਹਨਾਂ ਨੇਕੀ ਕੀਤੀ ਇਸ ਦੁਨੀਆਂ ਵਿੱਚ ਉਹਨਾਂ ਲਈ ਨੇਕੀ ਹੈ ਤੇ ਜ਼ਮੀਨ ਅੱਲਾ ਦੀ ਖੁੱਲ੍ਹੀ ਹੈ ਨੇਰਾ ਸਬਰ ਵਾਲਿਆਂ ਹੀ ਨੂੰ ਮਿਲਣਾ ਹੈ ਸਵਾਬ ਉਹਨਾਂ ਦਾ ਬੇਹਿਸਾਬ ਐ ਹਬੀਬ ਤੁਸੀਂ ਆਖੋ ਮੈਨੂੰ ਹੁਕਮ ਹੋਇਆ ਜੋ ਮੈਂ ਪੂਜਾ ਅੱਲਾ ਨੂੰ ਨਿਖੇੜ ਕੇ ਉਸੇ ਲਈ ਦੀਨ ਨੂੰ ਤੇ ਮੈਨੂੰ ਹੁਕਮ ਹੋਇਆ ਜੋ ਮੈਂ ਹੋਵਾਂ ਪਹਿਲਾ ਫਰਮਾਬਰਦਾਰਾਂ ਦਾ ਤੁਸੀਂ ਆਖੋ ਮੈਂ ਡਰਨਾ ਜੇ ਹੁਕਮ ਹੋਣਾ ਆਪਣੇ ਰੱਬ ਦਾ ਬੜੇ ਦਿਨ ਦੀ ਮਾਰ ਤੋਂ ਤੁਸੀਂ ਆਖੋ ਅੱਲਾ ਹੀ ਨੂੰ ਮੈਂ ਪੂਜਣਾ ਨਿਖੇੜ ਕੇ ਉਹਦੇ ਲਈ ਆਪਣਾ ਦੀਨ ਹੁਣ ਪੂਜੋ ਤੁਸੀਂ ਜਿਹਨਾਂ ਨੂੰ ਚਾਹੋ ਸਵਾ ਉਹਦੇ ਤੁਸੀਂ ਆਖੋ ਘਾਟੇ ਵਾਲੇ ਜ਼ਰੂਰ ਉਹ ਨੇ ਜਿਹਨਾਂ ਘਾਟੇ ਵਿੱਚ ਪਾ ਦਿੱਤੀਆਂ ਜਾਨਾਂ ਆਪਣੀਆਂ ਤੇ ਕਰਦੇ ਆਪਣੇ ਦਿਨ ਕਿਆਮਤ ਦੇ ਸੁਣ ਲੈ ਇਹੋ ਹੀ ਹੈ ਘਾਟਾ ਜ਼ਾਹਿਰ ਉਹਨਾਂ ਲਈ ਉਹਨਾਂ ਦੇ ਉਤਲੇ ਵੱਲੋਂ ਨੇ ਸਾਹਿਬਾਨ ਅੱਗ ਦੇ ਤੇ ਉਹਨਾਂ ਦੇ ਹੇਠਲੇ ਵੱਲੋਂ ਵੀ ਨੇ ਸਾਹਿਬਾਨ ਇਹ ਉਹ ਅੰਜਾਮ ਜਿਸ ਨਾਲ ਡਰਾਉਂਦਾ ਹੈ ਅੱਲਾ ਆਪਣੇ ਬੰਦਿਆਂ ਨੂੰ ਐ ਮੇਰੇ ਬੰਦਿਓ ਤਾਂ ਬਚੋ ਮੈਂ ਇੱਥੋਂ ਤੇ ਜਿਹੜੇ ਬਚੇ ਸ਼ੈਤਾਨ ਤੋਂ ਜੋ ਪੂਜਣ ਉਸ ਨੂੰ ਤੇ ਮੁੜ ਆਏ ਅੱਲਾ ਵੱਲ ਉਹਨਾਂ ਲਈ ਖੁਸ਼ਖਬਰੀ ਹੈ ਸੋ ਖੁਸ਼ਖਬਰੀ ਦੇ ਮੇਰੇ ਬੰਦਿਆਂ ਨੂੰ ਜਿਹੜੇ ਸੁਣਦੇ ਨੇ ਗੱਲ ਫਿਰ ਤੁਰਦੇ ਨੇ ਉਸ ਵਿੱਚੋਂ ਸੋਹਣੀ ਉੱਤੇ ਜਿਉਂ ਕੁਰਾਨ ਸ਼ਰੀਫ ਵਿੱਚ ਫਰਮਾਇਆ ਕਿ ਭਾਈ ਬਦਲਾ ਲੈਣਾ ਰਵਾ ਹੈ ਪਰ ਮਾਫ਼ ਕਰਨਾ ਵਧੇਰਾ ਸੋਹਣਾ ਹੈ ਉਹ ਨੇ ਜਿਨ੍ਹਾਂ ਨੂੰ ਰਾਹ ਪਾਇਆ ਅੱਲਾ ਨੇ ਅਤੇ ਉਹ ਨੇ ਅਕਲਾਂ ਵਾਲੇ ਭਲਾ ਫਿਰ ਜਿਸ ਦੇ ਜ਼ਿੰਮੇ ਸਾਬਤ ਹੋ ਚੁੱਕੀ ਗੱਲ ਅਜ਼ਾਬ ਦੀ ਕਿਉਂ ਫਿਰ ਤੂੰ ਛੁਡਾ ਦੇਂਗਾ ਉਸ ਨੂੰ ਜਿਹੜਾ ਪਿਆ ਹੋਇਆ ਅੱਗ ਵਿੱਚ ਪਰ ਜਿਹੜੇ ਬਚੇ ਆਪਣੇ ਰੱਬ ਤੋਂ ਉਹਨਾਂ ਲਈ ਨੇ ਚੁਬਾਰੇ ਜਿਨ੍ਹਾਂ ਦੇ ਉੱਤੇ ਵੀ ਚੁਬਾਰੇ ਨੇ ਬਣੇ ਹੋਏ ਵਗਦੀਆਂ ਨੇ ਹੇਠ ਉਹਨਾਂ ਦੇ ਨਹਿਰਾਂ ਵਾਅਦਾ ਹੋਇਆ ਅੱਲਾ ਦਾ ਅਤੇ ਨਹੀਂ ਖਿਲਾਫ ਕਰਦਾ ਵਾਅਦੇ ਦਾ ਭਲਾ ਤੂੰ ਨਹੀਂ ਵੇਖਿਆ ਭਾਈ ਅੱਲਾ ਨੇ ਉਤਾਰਿਆ ਆਸਮਾਨੋਂ ਪਾਣੀ ਫਿਰ ਉਹ ਵਾੜ ਦਿੱਤਾ ਜ਼ਮੀਨ ਦੇ ਚਸ਼ਮਿਆਂ ਵਿੱਚ
फिर कटदा है उस नाल खेती, जुदा जुदा रंग ने उस दे, फिर वध जांदी है, फिर वेखना तू उस नूं पीली होई होई, फिर कर देंदा उस नूं चूरा। इस विच जरूर नसीहत अकलां वालियां लई। भला फिर जिसका सीना खोल दिता अल्लाह ने इस्लाम कबूलन लई, फिर वो चानण विच है अपने रब दी तरफों। सो बुरा हाल है उन्हां दा जिन्हां दे दिल सख्त ने अल्लाह दी याद वल्लों, ओह ने साफ कुराए पए होए। अल्लाह ने उतारी सोहनी गल, जो किताब है आपे उत्ते रलदी दुराई होई, यानी खूबी विच कोई आयत घट नहीं। एक एक गल नूं जुदा जुदा लफ्जा नाल कई कई वारी बयान कीता है, ता जे किसी की समझ में एक बारी ना आवे तो दूजी बारी आ जाए। लू कन्ने आने उस तो उन्होंने चमड़िया उत्ते जड़े डरते ने अपने रब तो, फिर नरम होंगे ने चमड़े उन्होंने, तो दिल उन्होंने अल्लाह की याद वल। यही हदायत अल्लाह की, राह पाँदा इस नाल जिसनू चाहे, तो जिसनू राह भुलाए अल्लाह, सो नहीं उसनू कोई राह पाण वाला। भला फिर जड़ा बचा करता है अपने मुँह नाल बुरे अजाब दी मार दा दिन कयामत दे, ते आख्या जाएगा जालमां नूं चखो मजा उसदा जो तुसी कमांदे सौ। चुठला चुके ने जड़े पहले सन इन्हां दे, फिर आया उन्हां नूं अजाब जिधरों खबर नहीं सन रखदे। फिर चिखियाई उन्हां नूं अल्लाह ने खुआरी दुनिया दे जूड़े विच, ते अजाब आखरत दा एदों भी वड्डा है जे जानदे होंदे। ते जरूर बयान कीता ऐसा लोकां लई इस कुरान विच हर तरह दा अखाण, शायद वो नसीहत पकड़न। कुरान अरबी बोली जिस विच कोई डिंग्याई नहीं, शायद वो बच जान। बयान कीता अल्लाह ने एक खान एक मर्द है जिस दी मलकियत विच कई भाईवाल ने, एक दूजे दा पुठ करन वाले, ते एक मर्द है पूरा इको शख्स दा गुलाम। भला बराबर है दोवां दा हाल? सब सोभा अल्लाह ही दी है, सगों बहुते उन्हां विचों नहीं जानदे। तू भी जरूर मरना है ते उन्हें भी मरना है। फिर तुसा दिन क्यामत दे अपने रब कोल अपना अपना मुकदमा पेश करना है। फिर उस नालों बधेरा जालम कौन है जिन झूठ बोलिया अल्लाह उत्ते ते चुठलाया सच्ची गल नूं जद पहुंची उन्हों। भला नहीं है दोजख जगह रहने दी बेईमाना वास्ते? ते जिन लियांदी सच्ची गल ते जिन सच मान लिया उस नूं, ओह ने परहेजगार ਉਹਨਾਂ ਲਈ ਇਹ ਜੋ ਚਾਹਣ ਉਹਨਾਂ ਦੇ ਰੱਬ ਕੋਲ, ਇਹੋ ਹੀ ਇਹ ਬਦਲਾ ਨੇਕ ਬਖਤਾਂ ਦਾ। ਤਾਂ ਉਤਾਰੇ ਅੱਲਾ ਉਹਨਾਂ ਉੱਤੋਂ ਜੋ ਵਧੇਰਾ ਬੁਰਾ ਹੈ ਉਹਨਾਂ ਦੇ ਕੀਤਿਆਂ ਕੰਮਾਂ ਵਿੱਚੋਂ, ਅਤੇ ਬਦਲਾ ਦੇ ਉਹਨਾਂ ਨੂੰ ਵਧੇਰੇ ਸੋਹਣੇ ਦਾ ਉਹਨਾਂ ਕੰਮਾਂ ਵਿੱਚੋਂ ਜੋ ਕਰਦੇ ਸਨ। ਭਲਾ ਅੱਲਾ ਬਥੇਰਾ ਨਹੀਂ ਹੈ ਆਪਣੇ ਬੰਦੇ ਦਾ ਕੰਮ ਬਣਾਉਣ ਨੂੰ? ਅਤੇ ਡਰਾਉਂਦੇ ਨੇ ਤੈਨੂੰ ਉਹਨਾਂ ਤੋਂ ਜਿਹੜੇ ਖੁਦਾ ਦੇ ਸਵਾਹ ਨੇ, ਅਤੇ ਜਿਸ ਨੂੰ ਰਾਹ ਭੁਲਾਇਆ ਅੱਲਾ, ਸੋ ਨਹੀਂ ਉਹਨੂੰ ਕੋਈ ਰਾਹ ਪਾਉਣ ਵਾਲਾ। ਅਤੇ ਜਿਸਨੂੰ ਰਾਹ ਪਾਏ ਅੱਲਾ, ਸੋ ਨਹੀਂ ਉਹਨੂੰ ਕੋਈ ਕੁਰਾਹ ਪਾਉਣ ਵਾਲਾ। ਭਲਾ ਨਹੀਂ ਹੈ ਅੱਲਾ ਜ਼ੋਰਾ ਪਰ ਬਦਲਾ ਲੈਣ ਵਾਲਾ? ਅਤੇ ਜੇ ਪੁੱਛੇ ਤੂੰ ਉਹਨਾਂ ਨੂੰ ਕਿਨ ਬਣਾਏ ਨੇ ਅਸਮਾਨ ਅਤੇ ਜ਼ਮੀਨ, ਤਾਂ ਆਖਣਗੇ ਅੱਲਾ ਨੇ। ਫਿਰ ਤੁਸੀਂ ਆਖੋ, ਦੱਸੋ ਮੈਨੂੰ ਜਿਸਨੂੰ ਪੂਜਦੇ ਹੋ ਸਿਵਾ ਅੱਲਾ ਦੇ, ਜੇ ਚਾਹੇ ਅੱਲਾ ਮੈਨੂੰ ਦੁੱਖ ਦੇਣਾ, ਭਲਾ ਉਹ ਹੈਨ ਦੂਰ ਕਰਨ ਜੋਗੇ ਦੁੱਖ ਲਾਇਆ ਉਸਦਾ? ਜਾਂ ਚਾਹੇ ਮੇਰੇ ਉੱਤੇ ਮਿਹਰ ਕਰਨੀ, ਭਲਾ ਹੈਨ ਉਹ ਰੋਕ ਦੇਣ ਜੋਗੇ ਮੇਰੇ ਉਹਦੀ? ਹਬੀਬ ਤੁਸੀਂ ਆਖੋ ਬਥੇਰਾ ਅੱਲਾ ਮੈਨੂੰ, ਉਸੇ ਉੱਤੇ ਭਰੋਸਾ ਕਰਦੇ ਨੇ ਭਰੋਸਾ ਕਰਨ ਵਾਲੇ। ਹਬੀਬ ਤੁਸੀਂ ਆਖੋ, ਐ ਮੇਰੀ ਕੌਮ, ਕੰਮ ਕਰੀ ਦਾ ਉਹ ਆਪਣੇ ਥਾਂ, ਮੈਂ ਵੀ ਕੰਮ ਕਰਨਾ ਵਾਂ। ਫਿਰ ਅੱਗੋਂ ਜਾਣ ਲਓਗੇ ਕਿਸ ਉੱਤੇ ਆਉਂਦਾ ਹੈ ਅਜ਼ਾਬ ਜੋ ਖੁਆਰ ਕਰੇ ਉਹਨੂੰ, ਅਤੇ ਉਤਰਦਾ ਉਸ ਉੱਤੇ ਅਜ਼ਾਬ ਸਦਾ ਦਾ। ਐ ਹਬੀਬ, ਅਸਾਂ ਉਤਾਰੀਏ ਤੇਰੇ ਉੱਤੇ ਕਿਤਾਬ ਸਭ ਇਨਸਾਨਾਂ ਲਈ ਸੱਚ ਨਾਲ, ਫਿਰ ਜਿਹੜਾ ਰਾਹ ਪਿਆ ਸੋ ਆਪਣੇ ਭਲੇ ਨੂੰ, ਅਤੇ ਜਿਹੜਾ ਕੁਰਾਹ ਪਿਆ ਸੋ ਕੁਰਾਹ ਪੈਂਦਾ ਹੈ ਨਿਰਾ ਆਪਣੇ ਬੁਰੇ ਵੱਲੋਂ, ਅਤੇ ਨਹੀਂ ਤੂੰ ਉਹਨਾਂ ਦਾ ਜ਼ਿੰਮੇਦਾਰ। ਅੱਲਾਹ ਕਬਜ਼ ਕਰ ਲੈਂਦਾ ਜਾਨਾਂ ਨੂੰ ਵਕਤ ਉਹਨਾਂ ਦੇ ਮਰਨੇ ਦੇ, ਅਤੇ ਜਿਹੜੇ ਅਜੇ ਨਹੀਂ ਮੋਏ ਉਸ ਨੂੰ ਕਬਜ਼ ਕਰ ਲੈਂਦਾ ਉਸ ਦੀ ਨੀਂਦਰ ਦੇ ਵਕਤ, ਫਿਰ ਰੱਖ ਲੈਂਦਾ ਜਿਸ ਉੱਤੇ ਹੁਕਮ ਲਗਾ ਚੁੱਕਾ ਮਰਨੇ ਦਾ, ਅਤੇ ਛੱਡ ਦਿੰਦਾ ਦੂਜੀ ਨੂੰ ਇੱਕ ਮੁੱਦਤ ਮੁਕਰਰ ਤੀਕ। ਜ਼ਰੂਰ ਇਸ ਵਿੱਚ ਪਤੇ ਨੇ ਲੋਕਾਂ ਵਾਸਤੇ ਜੋ ਸੋਚਦੇ ਨੇ, ਕਿਉਂ ਨਾ ਪਕੜੇ ਨੇ ਸਵਾਲ ਅੱਲਾ ਦੀ ਸ਼ਫਾਅਤ ਕਰਨ ਵਾਲੇ? ਤੁਸੀਂ ਆਖੋ, ਭਲਾ ਤਾਂ ਭਾਵੇਂ ਉਹਨਾਂ ਦਾ ਇਖਤਿਆਰ ਨਾ ਹੋਵੇ ਕਿਸੇ ਚੀਜ਼ ਦਾ, ਅਤੇ ਨਾ ਸਮਝ ਹੀ ਹੋਵੇ, ਤੁਸੀਂ ਆਖੋ ਅੱਲਾ ਹੀ ਦੇ ਇਖਤਿਆਰ ਵਿੱਚ ਸ਼ਫਾਅਤ ਸਾਰੀ, ਉਸੇ ਦਾ ਰਾਜ ਆਸਮਾਨਾਂ ਅਤੇ ਜ਼ਮੀਨ ਦਾ, ਫਿਰ ਉਸੇ ਵੱਲ ਮੋੜੇ ਜਾਓਗੇ।
ਤੇ ਜਦ ਭੋਗ ਪਏ ਅੱਲਾ ਦਾ ਇਕੱਲਾ ਕਰਕੇ ਉਸੇ ਦਾ ਤਰਹਿ ਜਾਂਦੇ ਨੇ ਦਿਲ ਉਹਨਾਂ ਦੇ ਜਿਹੜੇ ਨਹੀਂ ਮੰਨਦੇ ਆਖਰਤ ਨੂੰ, ਤੇ ਜਦ ਭੋਗ ਪਏ ਉਹਨਾਂ ਦਾ ਜੋ ਸਿਵਾ ਉਹਦੇ ਨੇ ਤਦੋਂ ਹੀ ਉਹ ਖੁਸ਼ੀਆਂ ਕਰਦੇ ਨੇ। ਤੁਸੀਂ ਆਖੋ ਐ ਅੱਲਾ, ਐ ਪੈਦਾ ਕਰਨ ਵਾਲੇ ਆਸਮਾਨਾਂ ਤੇ ਜ਼ਮੀਨ ਦੇ, ਜਾਣਨ ਵਾਲੇ ਗੈਬ ਤੇ ਜ਼ਾਹਿਰ ਦੇ, ਤੂੰ ਹੀ ਫੈਸਲਾ ਕਰੇਗਾ ਆਪਣੇ ਬੰਦਿਆਂ ਵਿੱਚ ਜਿਸ ਗੱਲ ਵਿੱਚ ਉਹ ਝਗੜਦੇ ਸਨ। ਤੇ ਜੇ ਕਦੇ ਹੋਵੇ ਜ਼ਾਲਮਾਂ ਕੋਲ ਜੋ ਕੁਝ ਜ਼ਮੀਨ ਵਿੱਚ ਸਾਰਾ ਤੇ ਉਤਨਾ ਹੀ ਹੋਰ ਨਾਲ ਉਸਦੇ, ਤਾਂ ਸਾਰਾ ਛੁਡਵਾਈ ਦੇ ਦੇਣ ਬੁਰੇ ਅਜ਼ਾਬ ਦੇ ਸਬਬੋਂ ਦਿਨ ਕਿਆਮਤ ਦੇ, ਤੇ ਨਜ਼ਰ ਆਏਗਾ ਉਹਨਾਂ ਨੂੰ ਅੱਲਾ ਵੱਲੋਂ ਜੋ ਨਹੀਂ ਸਨ ਗੁਮਾਨ ਕਰਦੇ, ਤੇ ਨਜ਼ਰ ਆਈਆਂ ਉਹਨਾਂ ਨੂੰ ਬੁਰਿਆਈਆਂ ਆਪਣੇ ਕੀਤੇ ਦੀਆਂ, ਤੇ ਘੇਰ ਲਿਆ ਉਹਨਾਂ ਨੂੰ ਉਸ ਦੀ ਸਜ਼ਾ ਨੇ ਜਿਸ ਗੱਲ ਦਾ ਮਖੌਲ ਕਰਦੇ ਹੁੰਦੇ ਸਨ। ਫਿਰ ਜਦ ਲੱਗਦਾ ਹੈ ਆਦਮੀ ਨੂੰ ਕੁਛ ਦੁੱਖ, ਦੁਆ ਮੰਗਦਾ ਹੈ ਸਾਥੋਂ, ਫਿਰ ਜਦ ਦੇ ਦਿੰਦੇ ਅਸੀਂ ਉਸ ਨੂੰ ਨਿਮਤ ਆਪਣੀ ਤਰਫੋਂ, ਆਖਦਾ ਹੈ ਮੈਨੂੰ ਮਿਲੀ ਹੈ ਨਿਰਾ ਮੇਰੇ ਹੁਨਰ ਉੱਤੇ, ਸਗੋਂ ਉਹ ਅਜ਼ਮਾਇਸ਼ ਹੈ ਪਰ ਬਹੁਤੇ ਉਹਨਾਂ ਵਿੱਚੋਂ ਨਹੀਂ ਜਾਣਦੇ। ਆਖ ਚੁੱਕੇ ਨੇ ਇਹ ਗੱਲ ਜਿਹੜੇ ਪਹਿਲੇ ਸੁਣੇ ਇਹਨਾਂ ਦੇ, ਫਿਰ ਨਾ ਕੰਮ ਆਇਆ ਉਹਨਾਂ ਦੇ ਜੋ ਕਮਾਉਂਦੇ ਸਨ। ਫਿਰ ਪਹੁੰਚੀਆਂ ਉਹਨਾਂ ਨੂੰ ਬੁਰਾਈਆਂ ਆਪਣੇ ਕੀਤੇ ਦੀਆਂ, ਅਤੇ ਜਿਹਨਾਂ ਜ਼ੁਲਮ ਕੀਤਾ ਹੈ ਇਹਨਾਂ ਵਿੱਚੋਂ, ਹੁਣ ਪਹੁੰਚ ਗਈਆਂ ਉਹਨਾਂ ਨੂੰ ਵੀ ਬੁਰਿਆਈਆਂ ਆਪਣੇ ਕੀਤੇ ਦੀਆਂ, ਅਤੇ ਨਹੀਂ ਉਹ ਸਾਨੂੰ ਥਕਾਣ ਜੋਗੇ। ਭਲਾ ਤਾਂ ਜਾਤਾ ਨਹੀਂ ਨੇ ਭਾਈ ਅੱਲਾ ਕੁਸ਼ਾਇਸ਼ ਕਰਦਾ ਰਿਜ਼ਕ ਦੀ ਜਿਹਦੇ ਲਈ ਚਾਹੇ ਅਤੇ ਤੰਗੀ ਕਰਦਾ ਹੈ। ਇਸ ਵਿੱਚ ਜ਼ਰੂਰ ਪਤੇ ਨੇ ਲੋਕਾਂ ਵਾਸਤੇ ਜਿਹੜੇ ਮੰਨਦੇ ਨੇ। ਤੁਸੀਂ ਆਖੋ ਇਹ ਮੇਰੇ ਬੰਦਿਓ, ਜਿਹਨਾਂ ਵਾਅਦਾ ਕੀਤਾ ਆਪਣੀਆਂ ਜਾਨਾਂ ਉੱਤੇ, ਆਸ ਨਾ ਤਰੋੜੋ ਅੱਲਾ ਦੀ ਮਿਹਰ ਦੀ, ਅੱਲਾ ਜ਼ਰੂਰ ਬਖਸ਼ਦਾ ਹੈ ਗੁਨਾਹ ਸਾਰੇ, ਜ਼ਰੂਰ ਉਹ ਹੀ ਬਖਸ਼ਣਹਾਰ ਮਿਹਰਬਾਨ। ਅਤੇ ਮੁੜ ਆਓ ਆਪਣੇ ਰੱਬ ਵੱਲ ਅਤੇ ਹੁਕਮ ਮੰਨ ਲਓ ਉਹਦਾ, ਪਹਿਲੇ ਇਸ ਦੇ ਜੋ ਆਵੇ ਤੁਹਾਨੂੰ ਅਜ਼ਾਬ, ਫਿਰ ਕੋਈ ਮਦਦ ਨਾ ਕਰ ਜਾਏਗਾ, ਅਤੇ ਤੁਰੋ ਉਸ ਵਿੱਚੋਂ ਸੋਹਣੇ ਹੁਕਮ ਉੱਤੇ ਜੋ ਉਤਰਿਆ ਤੁਸਾਂ ਵੱਲ ਤੁਹਾਡੇ ਰੱਬ ਵੱਲੋਂ, ਪਹਿਲੇ ਇਸ ਦੇ ਜੋ ਆਵੇ ਤੁਹਾਨੂੰ ਅਜ਼ਾਬ ਅਚਾਨਕ ਅਤੇ ਤੁਹਾਨੂੰ ਖਬਰ ਵੀ ਨਾ ਹੋਵੇ, ਤਾਂ ਨਾ ਆਖੇ ਕੋਈ ਜੀ ਇਹ ਮੇਰੀ ਪਛੇਮਾਨੀ ਹੈ ਉਸ ਉੱਤੇ ਜੋ ਤਕਸੀਰ ਕੀਤੀ ਮੈਂ ਅੱਲਾ ਦੀ ਜਨਾਬ ਵਿੱਚ, ਅਤੇ ਹੋ ਰਿਹਾ ਮੈਂ ਮਖੌਲੀਆਂ ਵਿੱਚੋਂ। ਜਾਂ ਆਖੇ ਜੇ ਕਦੇ ਅੱਲਾ ਮੈਨੂੰ ਰਾਹ ਦੱਸਦਾ ਤਾਂ ਹੋ ਜਾਂਦਾ ਮੈਂ ਪਰਹੇਜ਼ਗਾਰਾਂ ਵਿੱਚੋਂ। ਜਾਂ ਆਖੇ ਜਦ ਵੇਖੇ ਅਜ਼ਾਬ ਜੇ ਕਦੇ ਮਿਲੇ ਮੈਨੂੰ ਮੁੜ ਜਾਣਾ ਤਾਂ ਹੋ ਜਾਵਾਂ ਮੈਂ ਨੇਕ ਬਖਤਾਂ ਵਿੱਚੋਂ। ਹਾਂ ਪਹੁੰਚ ਚੁੱਕੀਆਂ ਤੈਨੂੰ ਆਇਤਾਂ ਮੇਰੀਆਂ, ਫਿਰ ਝੁਠਲਾਇਓ ਹੀ ਉਹਨਾਂ ਨੂੰ ਅਤੇ ਗੁਰੂਰ ਕੀਤੋ ਹੀ, ਅਤੇ ਰਿਹੋ ਤੂੰ ਬੇਈਮਾਨਾਂ ਵਿੱਚੋਂ, ਅਤੇ ਦਿਨ ਕਿਆਮਤ ਦੇ ਤੂੰ ਵੇਖੇਗਾ ਉਹਨਾਂ ਨੂੰ ਜਿੰਨਾ ਝੂਠ ਬੋਲਿਆ ਉੱਤੇ ਅੱਲਾ ਦੇ ਮੂੰਹ ਉਹਨਾਂ ਦੇ ਹੋਣ ਕਾਲੇ। ਭਲਾ ਨਹੀਂ ਹੈ ਦੋਜ਼ਖ ਵਿੱਚ ਜਗ੍ਹਾ ਰਹਿਣੇ ਦੀ ਗੁਰੂਰ ਵਾਲਿਆਂ ਲਈ, ਅਤੇ ਬਚਾ ਦੇਗਾ ਅੱਲਾ ਬਚ ਕੇ ਤੁਰਨ ਵਾਲਿਆਂ ਨੂੰ ਉਹਨਾਂ ਦੀ ਨੇਕ ਬਖਤੀ ਦੇ ਸਬਬੋਂ, ਨਾ ਪਹੁੰਚੇਗਾ ਉਹਨਾਂ ਨੂੰ ਰਾਂਝੇ ਅਤੇ ਨਾ ਉਹ ਚੁਰਨਗੇ। ਅੱਲਾ ਪੈਦਾ ਕਰਨ ਵਾਲਾ ਹੈ ਹਰ ਚੀਜ਼ ਦਾ, ਅਤੇ ਉਹ ਹਰ ਚੀਜ਼ ਦਾ ਜ਼ਿੰਮੇਦਾਰ ਹੈ। ਉਸੇ ਕੋਲ ਨੇ ਕੁੰਜੀਆਂ ਆਸਮਾਨਾਂ ਅਤੇ ਜ਼ਮੀਨ ਦੀਆਂ, ਅਤੇ ਜਿਹਨਾਂ ਨਹੀਂ ਮੰਨੀਆਂ ਆਇਤਾਂ ਅੱਲਾ ਦੀਆਂ ਉਹ ਹੀ ਨੇ ਘਾਟੇ ਵਾਲੇ। ਹਬੀਬ ਤੁਸੀਂ ਆਖੋ ਭਲਾ ਫਿਰ ਮੈਨੂੰ ਹੁਕਮ ਕਰ ਦਿਓ ਭਾਈ ਸਵਾ ਅੱਲਾ ਦੀ ਹੋਲੀ ਨੂੰ ਮੈਂ ਪੂੰਜਾ। ਉਹ ਹੈ ਨਾਦਾਨੋ, ਅਤੇ ਜ਼ਰੂਰ ਹੁਕਮ ਉਤਰ ਚੁੱਕਾ ਹੈ ਤੇਰੇ ਵੱਲ ਅਤੇ ਤੈਥੋਂ ਅਗਲੇ ਪੈਗੰਬਰਾਂ ਵੱਲ, ਭਾਈ ਜੇ ਤੂੰ ਸ਼ਰੀਕ ਬਣਾਇਆ ਤਾਂ ਜ਼ਰੂਰ ਔਗਤ ਜਾਣਗੇ ਅਮਲ ਤੇਰੇ, ਅਤੇ ਤੂੰ ਜ਼ਰੂਰ ਘਾਟੇ ਵਾਲਿਆਂ ਵਿੱਚੋਂ ਹੋ ਜਾਏਗਾ। ਸਗੋਂ ਅੱਲਾ ਹੀ ਨੂੰ ਪੂਜ ਅਤੇ ਰਹਿ ਸ਼ੁਕਰਗੁਜ਼ਾਰਾਂ ਵਿੱਚੋਂ, ਅਤੇ ਪਛਾਤਾ ਨਹੀਂ ਨੇ ਅੱਲਾ ਨੂੰ ਜੈਸਾ ਉਹਨੂੰ ਪਛਾਣਨਾ ਚਾਹੀਦਾ, ਅਤੇ ਜ਼ਮੀਨ ਸਾਰੀ ਇੱਕ ਮੁੱਠ ਹੈ ਉਹਦੀ, ਦਿਨ ਕਿਆਮਤ ਦੇ ਅਤੇ ਆਸਮਾਨ ਵਲੇਟ ਕੇ ਧਰੇ ਹੋਣਗੇ ਉਹਦੇ ਸੱਜੇ ਹੱਥ ਵਿੱਚ। ਉਹ ਬੇਐਬ ਅਤੇ ਉੱਚਾ ਉਸ ਨਾਲੋਂ ਜਿਸ ਨੂੰ ਬਰਾਬਰ ਬਣਾਉਂਦੇ ਸਨ, ਅਤੇ ਫੂਕ ਵੱਜੇਗੀ ਕਰਨਾ ਵਿੱਚ, ਫਿਰ ਮਰ ਜਾਏਗਾ ਜੋ ਕੋਈ ਆਸਮਾਨਾਂ ਵਿੱਚ ਅਤੇ ਜੋ ਕੋਈ ਜ਼ਮੀਨ ਵਿੱਚ, ਪਰ ਜਿਸ ਨੂੰ ਚਾਹੇ ਅੱਲਾ। ਫਿਰ ਫੂਕ ਵੱਜੇਗੀ ਉਸ ਵਿੱਚ ਦੂਜੀ ਵਾਰੀ, ਫਿਰ ਤਦੋਂ ਹੀ ਉਹ ਖਲੋਤੇ ਹੋਏ ਵੇਖਦੇ ਹੋਣਗੇ, ਅਤੇ ਰੋਸ਼ਨ ਹੋ ਜਾਏਗੀ ਜ਼ਮੀਨ ਆਪਣੇ ਰੱਬ ਦੇ ਚਾਨਣ ਨਾਲ, ਅਤੇ ਰੱਖੀ ਜਾਏਗੀ ਅਮਲਾਂ ਦੀ ਕਿਤਾਬ, ਅਤੇ ਲਿਆਂਦੇ ਜਾਣਗੇ ਪੈਗੰਬਰ ਅਤੇ ਗਵਾਹ, ਅਤੇ ਫੈਸਲਾ ਹੋਵੇਗਾ ਉਹਨਾਂ ਵਿੱਚ ਇਨਸਾਫ ਨਾਲ, ਅਤੇ ਉਹਨਾਂ ਉੱਤੇ ਜ਼ੁਲਮ ਨਾ ਹੋਵੇਗਾ, ਅਤੇ ਪੂਰਾ ਮਿਲੇਗਾ ਹਰ ਇੱਕ ਜੀਵ ਨੂੰ ਜੋ ਕੀਤੋ ਸੂ, ਅਤੇ ਉਹ ਖੂਬ ਜਾਣਦਾ ਜੋ ਕਰਦੇ ਨੇ, ਅਤੇ ਹਿੱਕੇ ਜਾਣਗੇ ਜਿਹੜੇ ਬੇਈਮਾਨ ਹੋਏ ਦੋਜ਼ਖ ਵੱਲ ਟੋਲੇ ਟੋਲੇ। ਇੱਥੋਂ ਤੀਕ ਜੋ ਜਦ ਆਉਣਗੇ ਉਸ ਕੋਲ, ਖੋਲ੍ਹੇ ਜਾਣਗੇ ਦਰਵਾਜ਼ੇ ਉਸਦੇ, ਅਤੇ ਆਖਣਗੇ ਉਹਨਾਂ ਨੂੰ ਦਰੋਗੇ ਉਸਦੇ, ਭਲਾ ਨਹੀਂ ਆਏ ਸਨ ਤੁਸਾਂ ਕੋਲ ਪੈਗੰਬਰ ਤੁਸਾਂ ਵਿੱਚੋਂ ਜੋ ਪੜ੍ਹਦੇ ਸਨ ਤੁਸਾਂ ਅੱਗੇ ਗੱਲਾਂ ਤੁਹਾਡੇ ਰੱਬ ਦੀਆਂ,
ते डरांदे तुहानू इस दिन दे मिलने तो। आख्यो ने क्यों नहीं, पर ठीक बैठी है गल अजाब दी बेईमाना उत्ते। हुक्म होया बड़ो दोजख दे दरवाजियां विच सदा रहना उत्थे, सो क्या बुरा टिकाणा है गुरूर वालियां दा। ते तोरे जाणगे जेड़े डरदे रहे अपने रब तो बहिश्त वाले टोले टोले, इथों तीक जो जद आवणगे उस कोल ते खुल चुके होण ने दरवाजे उस दे, ते आख्या उन्होंने उस दे दरोगिया ने सलामती रहे तुहाडी, तुसी पाक होए गुनाह तो, सो वड़ो इस विच सदा रहन नू। ते आख्यो ने सब सोभा अल्लाह ही दिए जिन सच्चा कीता असा नाल वादा, ते वारस बनाया सानू इस जमीन दा, जगह लई ऐसी बहिश्त विचो जिथे चाहिए, सो वाहवा मजदूरी है अमल करन वालियां दी। ते तू वेखेंगा फरिश्ते घेरा पाए हुए दवाले अर्श दे, सुभान अल्लाह बोलदे ने नाल रला के सोभा अपने रब दी, ते फैसला होया लोकां विच इंसाफ नाल, ते आख्या गया सब सोभा अल्लाह ही दिए जो पालनहार है सारे जग दा।